ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਈਕੋਸਿੱਖ ਦੇ ਲੁਧਿਆਣਾ ਦੇ ਦਫ਼ਤਰ ਤੋਂ ਮੈਂ ਰਵਨੀਤ ਸਿੰਘ ਤੇ ਮੈਂ ਗੁਰਪ੍ਰੀਤ ਕੌਰ ਸਾਰੇ ਸਿੱਖ ਜਗਤ ਸਿੱਖ ਜਥੇਬੰਦੀਆਂ ਤੇ ਗੁਰਦੁਆਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਇਸ 14 ਮਾਰਚ ਨੂੰ ਅਸੀਂ ਸਿੱਖ ਵਾਤਾਵਰਨ ਦਿਵਸ ਮਨਾਈਏ ਅਤੇ ਮਾਤਾ ਧਰਤੀ ਦੀ ਸਾਰ ਸੰਭਾਲ ਵਿੱਚ ਜੁੜੀਏ। 14 ਮਾਰਚ ਇਸ ਲਈ ਕਿ ਗੁਰੂ ਹਰ ਰਾਏ ਜੀ ਜੋ ਆਪਣੇ 7ਵੇਂ ਪਾਤਸ਼ਾਹ ਜੀ ਹਨ ਇਹਨਾਂ ਦਾ ਗੁਰਗੱਦੀ ਦਿਵਸ 14 ਮਾਰਚ ਨੂੰ ਹੁੰਦਾ ਹੈ, ਜਦੋਂ ਕਿ ਸਿੱਖ ਇਤਿਹਾਸ ਦੱਸਦਾ ਹੈ ਸਾਨੂੰ ਕਿ ਗੁਰੂ ਸਾਹਿਬ ਨੇ ਉਮਰ ਭਰ ਦਾਮਨ ਸੰਕੋਚ ਚਲੋ ਦੇ ਰਾਹੀਂ ਆਪਣਾ ਮਾਤਾ ਧਰਤ ਦੇ ਨਾਲ ਜਿਹੜਾ ਪਿਆਰ ਹੈ ਉਸਨੂੰ ਦ੍ਰਿਸ਼ਟਮਾਨ ਕੀਤਾ ਤੇ ਆਪਣੇ ਸਿੱਖਾਂ ਨੂੰ ਬੂਟੇ ਲਾਉਣ ਬਾਰੇ, ਵਨ ਜੀਵਨ ਦੀ ਰੱਖਿਆ ਕਰਨ ਬਾਰੇ, ਇੱਥੋਂ ਤੱਕ ਕਿ ਗੁਰੂ ਸਾਹਿਬ ਨੇ ਆਪ ਜੜੀਆਂ ਬੂਟੀਆਂ ਦਾ ਜਿਹੜਾ ਉੱਥੇ ਹਸਪਤਾਲ ਸੀ ਕੀਰਤਪੁਰ ਸਾਹਿਬ ਵਿਖੇ ਆਪਣੇ ਜਨਮ ਸਥਾਨ ਵਿਖੇ ਨੌਲੱਖਾ ਬਾਗ ਦੇ ਰੂਪ ਵਿੱਚ ਉੱਥੇ ਖੋਲਿਆ ਹੋਇਆ ਸੀਗਾ ਤੇ ਇੱਥੋਂ ਕੀ ਹਿੰਦੂ ਤੇ ਕੀ ਮੁਸਲਮਾਨ ਸਾਰੇ ਜਗਤ ਨੂੰ ਗੁਰੂ ਸਾਹਿਬ ਪਿੱਛੋਂ ਜਿਹੜੀਆਂ ਦਵਾਈਆਂ ਪ੍ਰਾਪਤ ਹੁੰਦੀਆਂ ਸਨ ਤੇ ਸਰੀਰਕ ਤੇ ਮਾਨਸਿਕ ਤੇ ਆਤਮਕ ਰੋਗਾਂ ਤੋਂ ਉਹਨਾਂ ਨੂੰ ਜਿਹੜਾ ਸੀ ਛੁਟਕਾਰਾ ਮਿਲਦਾ ਸੀ। ਇਸ ਕਰਕੇ ਗੁਰੂ ਹਰ ਰਾਏ ਜੀ ਦੇ ਗੁਰਗੱਦੀ ਦਿਵਸ ਨੂੰ ਸਮਰਪਿਤ ਸਿੱਖ ਵਾਤਾਵਰਨ ਦਿਵਸ ਇੱਕ ਸਿੱਖਾਂ ਦੀ ਚਲਾਈ ਹੋਈ ਅੰਤਰਰਾਸ਼ਟਰੀ ਲਹਿਰ ਹੈ। ਸਿੱਖ ਵਾਤਾਵਰਨ ਦਿਵਸ ਮਨਾਉਣ ਲਈ ਤੁਸੀਂ 7 ਨੁਕਤਿਆਂ ਰਾਹੀਂ ਇਸ ਵਿੱਚ ਭਾਗ ਲੈ ਸਕਦੇ ਹੋ। ਇਹ 7 ਸਰਲ ਨੁਕਤੇ ਇਸ ਪ੍ਰਕਾਰ ਹਨ। ਆਪਣੇ ਗੁਰੂ ਘਰ ਵਿੱਚ ਕਥਾ ਕੀਰਤਨ ਦਾ ਆਯੋਜਨ ਕੀਤਾ ਜਾਵੇ ਜੋ ਕਿ ਕੁਦਰਤ ਦੇ ਨਾਲ ਸਾਨੂੰ ਜੋੜੇ। ਦੂਸਰਾ ਤਰੀਕਾ ਇਹ ਹੈ ਕਿ ਆਓ ਆਪਾਂ ਗੁਰੂ ਘਰ ਦੇ ਵਿੱਚ ਗੁਰੂ ਹਰ ਰਾਏ ਸਾਹਿਬ ਜੀ ਦੀਆਂ ਉਹ ਜੀਵਨ ਝਲਕੀਆਂ, ਉਹਨਾਂ ਦੀਆਂ ਸਾਖੀਆਂ ਆਪਣੇ ਪਰਿਵਾਰਾਂ ਨਾਲ ਤੇ ਸੰਗਤ ਨਾਲ ਸਾਂਝੀਆਂ ਕਰੀਏ ਜਿਨ੍ਹਾਂ ਵਿੱਚੋਂ ਸਾਨੂੰ ਪਵਨ ਪਾਣੀ ਤੇ ਧਰਤੀ ਦਾ ਪਿਆਰ ਮਹਿਸੂਸ ਹੋਵੇ ਤੇ ਸਾਡੇ ਅੰਦਰ ਵੀ ਉਹ ਜਜ਼ਬਾ ਪੈਦਾ ਹੋਵੇ। ਤੀਸਰਾ ਨੁਕਤਾ ਇਹ ਕਿ ਆਓ ਆਪਣੇ ਗੁਰੂ ਘਰ ਦੇ ਵਿੱਚ ਜਾਂ ਉਸਦੇ ਆਲੇ ਦੁਆਲੇ ਵੀ ਅਸੀਂ ਸਿੰਬੋਲਿਕ ਤੌਰ ਤੇ ਰੁੱਖ ਲਗਾਈਏ। ਚੌਥਾ ਕਿ ਅਸੀਂ ਆਪ ਆਪਣੇ ਪਰਿਵਾਰਾਂ ਨਾਲ ਕੁਦਰਤ ਦੇ ਵਿੱਚ ਟਹਿਲ ਕੇ ਆਈਏ, ਨੇਚਰ ਵਾਕ ਕਰੀਏ ਜਾਂ ਬਾਈਸਾਈਕਲ ਰੈਲੀ ਵੀ ਕਰ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਆਪਣੇ ਗੁਰਦੁਆਰੇ ਦੇ ਵਿੱਚ ਜਾਂ ਆਲੇ ਦੁਆਲੇ ਇਲਾਕਿਆਂ ਦੇ ਵਿੱਚ ਕਲੀਨ ਅਪ ਡਰਾਈਵ ਵੀ ਕਰ ਸਕਦੇ ਹਾਂ ਜਿਹਦੇ ਨਾਲ ਕਿ ਸਾਡਾ ਆਲਾ ਦੁਆਲਾ ਸਾਫ਼ ਸੁਥਰਾ ਹੋਏਗਾ। ਆਪਣੇ ਗੁਰੂ ਘਰ ਦੇ ਵਿੱਚ ਲੰਗਰ ਦੀ ਪ੍ਰਥਾ ਜਿਹੜੀ 500 ਸਾਲ ਤੋਂ ਚੱਲਦੀ ਆ ਰਹੀ ਹੈ ਉਹਦੇ ਵਿੱਚ ਔਰਗੈਨਿਕ ਸ਼ੁੱਧ ਸਿਹਤਮੰਦ ਭੋਜਨ ਨੂੰ ਆਪਾਂ ਔਰਗੈਨਿਕ ਲੰਗਰ ਦੇ ਰੂਪ ਵਿੱਚ ਆਪਾਂ ਵਰਤਾਈਏ। ਇਹਦੇ ਨਾਲ ਸਾਡੀ ਸਿਹਤ ਤੇ ਸਾਡੇ ਆਉਣ ਵਾਲੇ ਬੱਚਿਆਂ ਦੀ ਸਿਹਤ ਵੀ ਚੰਗੀ ਰਹੇਗੀ। ਤੇ 7ਵਾਂ ਜਿਹੜਾ ਸਰਲ ਨੁਕਤਾ ਇਹ ਹੈ ਕਿ ਜੇ ਤੁਸੀਂ ਕਿਸੇ ਵਿਸ਼ੇਸ਼ ਬੁਲਾਰੇ ਨੂੰ ਬੁਲਾ ਸਕੋ ਜਿਹੜਾ ਕਿ ਸਾਨੂੰ ਵਾਤਾਵਰਨ ਦੇ ਪ੍ਰਤੀ ਜਾਗਰੂਕ ਕਰ ਸਕੇ, ਸਾਡੀ ਸੰਗਤ ਵਿੱਚ ਸੈਮੀਨਾਰ ਦੇ ਪ੍ਰਤੀ ਜਾਂ ਕੋਈ ਮੂਵੀ ਸ਼ੋਜ਼ ਦੇ ਰਾਹੀਂ ਜਾਂ ਪਾਵਰ ਪੁਆਇੰਟ ਸਲਾਈਡ ਸ਼ੋਅ ਦੇ ਰਾਹੀਂ ਜਾਗਰੂਕਤਾ ਪੈਦਾ ਕਰ ਸਕੇ ਤੇ ਮਾਤਾ ਧਰਤ ਦੀ ਸਾਰ ਸੰਭਾਲ ਲਈ ਤੇ ਆਪਣੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਲਈ ਸਾਰੇ ਸਿੱਖ ਵਾਤਾਵਰਨ ਦਿਵਸ ਮਨਾਈਏ। ਮੈਂ ਸਾਰੇ ਜਗਤ ਵਿੱਚ ਮਾਵਾਂ ਤੇ ਭੈਣਾਂ ਨੂੰ ਵੀ ਅਪੀਲ ਕਰਦੀ ਹਾਂ ਕਿਉਂਕਿ ਇਹ ਪ੍ਰੋਜੈਕਟ ਮਾਤਾ ਧਰਤ ਦਾ ਹੈ। ਆਓ ਅਸੀਂ ਸਾਰੇ ਰਲ ਕੇ ਇਹਦੇ ਵਿੱਚ ਭਾਗ ਲਈਏ ਅਤੇ ਮਾਤਾ ਧਰਤ ਦੀ ਸੰਭਾਲ ਕਰੀਏ। ਦੇਹੀ ਰੋ